ਸਤਿ ਸ਼੍ਰੀ ਅਕਾਲ ਜੀ, ਸਾਡੇ ਚੈਨਲ ਵਿੱਚ ਤੁਹਾਡਾ ਬਹੁਤ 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 ਸਵਾਗਤ ਹੈ। ਅੱਜ ਦਾ ਉਪਾਅ ਉਹਨਾਂ ਲੋਕਾਂ ਵਾਸਤੇ ਜੋ ਕਿ ਕਹਿੰਦੇ ਹਨ ਕਿ ਅਸੀਂ ਬੜੇ ਉਪਾਅ ਕਰਕੇ ਦੇਖ ਲਏ, ਸਾਨੂੰ ਫਰਕ ਨਹੀਂ ਪੈ ਰਿਹਾ ਹੈ। ਅਤੇ ਦੇਖੋ ਜੀ, ਹਰ ਵਾਰੀ ਮੈਂ ਨਹੀਂ ਸਮਝਾਵਾਂਗੀ ਕਿ ਉਪਾਅ ਵਿਸ਼ਵਾਸ ਨਾਲ ਕੀਤੇ ਜਾਂਦੇ ਹਨ ਜਾਂ ਉਪਾਅ ਦੇ ਵਿੱਚ ਥੋੜ੍ਹੀ ਬਹੁਤ ਗਲਤੀ ਹੋ ਜਾਂਦੀ ਹੈ, ਜਾਂ ਫਿਰ ਹੋ ਸਕਦਾ ਹੈ ਕਿ ਤੁਹਾਡੀ ਕੁੰਡਲੀ ਵਿੱਚ ਬਹੁਤ ਜ਼ਿਆਦਾ ਦੋਸ਼ ਹੋਣ ਜਾਂ ਮਾੜੀਆਂ ਚੀਜ਼ਾਂ ਨੇ ਤੁਹਾਡੇ ਘਰ ਵਿੱਚ ਬੜੇ ਟਾਈਮ ਤੋਂ ਬਸੇਰਾ ਕਰਕੇ ਰੱਖਿਆ ਹੋਵੇ, ਤਾਂ ਉੱਥੇ ਉਪਾਅ ਦੇ ਜਿਹੜੇ ਰਿਜ਼ਲਟ ਹਨ ਥੋੜ੍ਹਾ ਟਾਈਮ ਲੱਗ ਸਕਦਾ ਹੈ। ਅਤੇ ਅੱਜ ਦਾ ਜਿਹੜਾ ਉਪਾਅ ਹੈ, ਕਰੋ, ਸ਼ਨੀਵਾਰ ਨੂੰ ਇਹ ਉਪਾਅ ਕਰ ਸਕਦੇ ਹੋ। ਅਤੇ ਇਹ 43 ਡੇਜ਼ ਦਾ ਉਪਾਅ ਹੈ, 43 ਦਿਨ ਦਾ ਉਪਾਅ ਹੈ, ਪਰ ਐਸਾ ਸ਼ਕਤੀਸ਼ਾਲੀ ਅਤੇ ਪਾਵਰਫੁੱਲ ਉਪਾਅ ਹੈ ਜੋ ਅੱਜ ਤੱਕ ਤੁਸੀਂ ਕਦੀ ਨਹੀਂ ਦੇਖਿਆ ਹੋਏਗਾ। ਅਤੇ ਇਹਦੇ ਰਿਜ਼ਲਟ ਵੀ ਇੰਨੇ ਸ਼ਕਤੀਸ਼ਾਲੀ ਅਤੇ ਪਾਵਰਫੁੱਲ ਹੀ ਆਉਣਗੇ, ਕਿਉਂਕਿ ਇਹ ਇੱਕ ਬੜਾ ਹੀ ਸਾਤਵਿਕ ਉਪਾਅ ਹੈ। ਤੁਸੀਂ ਜਿੰਨੇ ਮਰਜ਼ੀ ਪਰੇਸ਼ਾਨ ਹੋਵੋ, ਕਿਸੇ ਵੀ ਟਾਈਪ ਦੀ ਪਰੇਸ਼ਾਨੀ ਹੋਵੇ, ਨੌਕਰੀ, ਬਿਜ਼ਨਸ, ਘਰ ਦੀ ਕਲਾ ਕਲੇਸ਼ ਜਾਂ ਘਰ ਦੇ ਪੈਸੇ, ਕਿਸੇ ਵੀ ਕਿਸਮ ਦੀ ਪਰੇਸ਼ਾਨੀ ਹੋਏਗੀ, ਇਸ ਨਾਲ ਦੂਰ ਹੋਏਗੀ। ਇਹ ਉਪਾਅ ਤੁਸੀਂ ਕਰਨਾ ਹੈ ਵਿਸ਼ਵਾਸ ਨਾਲ। ਉਪਾਅ ਦੱਸਣ ਤੋਂ ਪਹਿਲੇ ਮੇਰੀ ਹੱਥ ਜੋੜ ਕੇ ਬੇਨਤੀ ਹੈ, ਜਿਹੜੇ ਮੇਰੇ ਚੈਨਲ ਵਿੱਚ ਨਵੇਂ ਆਏ ਹਨ ਤਾਂ ਪਲੀਜ਼ ਸਬਸਕ੍ਰਾਈਬ ਮਾਈ ਚੈਨਲ, ਐਂਡ ਵੀਡੀਓ ਚੰਗੀ ਲੱਗ ਰਹੀ ਹੈ ਤਾਂ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਵਿੱਚ ਆਪਣੀ ਹਾਜ਼ਰੀ ਦੇ ਕੇ ਪਰਮਾਤਮਾ ਦਾ ਆਸ਼ੀਰਵਾਦ ਜ਼ਰੂਰ ਪ੍ਰਾਪਤ ਕਰੋ ਜੀ। ਅਤੇ ਦੇਖੋ ਜੀ, ਹੁਣ ਸਾਨੂੰ ਇਸ ਉਪਾਅ ਵਿੱਚ ਕਿਹੜਾ ਕਿਹੜਾ ਸਮਾਨ ਚਾਹੀਦਾ ਹੈ। ਸਭ ਤੋਂ ਪਹਿਲੇ ਸਾਨੂੰ ਚਾਹੀਦੇ ਹਨ ਇਸ ਦੇ ਅੰਦਰ ਬਾਦਾਮ। ਇੰਨਾ ਮੈਂ ਤੁਹਾਨੂੰ ਦੱਸ ਦੇਵਾਂ ਕਿ ਜਿਹੜਾ ਬਾਦਾਮ ਵਾਲਾ ਉਪਾਅ ਹੁੰਦਾ ਹੈ ਉਹ ਬੜਾ ਹੀ ਮਜ਼ਬੂਤ ਅਤੇ ਉਪਾਅ ਜਿਹੜਾ ਹੈ ਬੜਾ ਪਾਵਰਫੁੱਲ ਹੁੰਦਾ ਹੈ ਅਤੇ ਉਹਦੇ ਰਿਜ਼ਲਟ ਬੜੇ ਹੀ ਜ਼ਬਰਦਸਤ ਹੁੰਦੇ ਹਨ। ਠੀਕ ਹੈ ਜੀ, ਸਾਨੂੰ ਚਾਹੀਦੇ ਹਨ ਇਹਦੇ ਵਿੱਚ ਬਾਦਾਮ, ਨੰਬਰ 2 ਤੇ ਸਾਨੂੰ ਚਾਹੀਦਾ ਹੈ ਇੱਕ ਕਾਲਾ ਕੱਪੜਾ, ਤੇ ਨੰਬਰ 3 ਤੇ ਇੱਕ ਸਟੀਲ ਦਾ ਡੱਬਾ। ਇਹ ਤਿੰਨੋਂ ਚੀਜ਼ਾਂ ਜਿਹੜੀਆਂ ਹਨ ਸ਼ਨੀ ਦੇ ਨਾਲ ਸੰਬੰਧਿਤ ਹਨ, ਤੇ ਤੁਸੀਂ ਦੇਖਣਾ ਕਿ ਜਦੋਂ ਸ਼ਨੀ ਦੀ ਕਰੋਪੀ ਸਾਡੇ ਘਰ ਤੇ ਆਂਦੀ ਹੈ ਤਾਂ ਪੂਰਾ ਘਰ ਬਰਬਾਦ ਹੋ ਜਾਂਦਾ ਹੈ। ਕਿਸੇ ਵੀ ਤਰੀਕੇ ਨਾਲ ਬੰਦੇ ਦੀ ਬਿਮਾਰੀ ਆ ਜਾਂਦੀ ਹੈ, ਕੋਈ ਪਰੇਸ਼ਾਨੀ ਆ ਜਾਂਦੀ ਹੈ, ਪਰ ਇਹ ਸਾਰਾ ਤਕਲੀਫਾਂ ਤੋਂ ਛੁਟਕਾਰਾ ਦਿਲਾਏਗਾ ਇਹ ਉਪਾਅ। ਤੇ ਚਲੋ ਜੀ, ਹੁਣ ਕਰਨਾ ਕੀ ਹੈ, ਧਿਆਨ ਨਾਲ ਸੁਣਨਾ ਜੀ। ਸਭ ਤੋਂ ਪਹਿਲੇ ਇਹ ਜਿਹੜੇ ਬਾਦਾਮ ਹਨ ਅਸੀਂ ਲੈ ਕੇ ਆਉਣੇ ਹਨ, ਗਿਰੀ ਵਾਲੇ ਬਾਦਾਮ ਨਹੀਂ ਲੈਣੇ ਹਨ। ਇਹ ਜਿਹੜੇ ਦਾ ਭਾਵ ਕਿ ਜਿਹੜੀਆਂ ਛਿੱਲੀਆਂ ਹੋਈਆਂ ਗਿਰੀਆਂ ਹੁੰਦੀਆਂ ਹਨ ਉਹ ਨਹੀਂ ਲੈਣਾ, ਆਪਾਂ ਇਹ ਵਾਲਾ ਬਾਦਾਮ ਲੈਣਾ ਹੈ ਜਿਹੜਾ ਮੈਂ ਤੁਹਾਨੂੰ ਵੀਡੀਓ ਵਿੱਚ ਦਿਖਾ ਰਹੀ ਹਾਂ। ਠੀਕ ਹੈ, ਇਹ 8 ਬਾਦਾਮ ਇਸ ਤਰ੍ਹਾਂ ਦੇ ਤੁਸੀਂ ਲੈਣੇ ਹਨ। 8 ਬਾਦਾਮ ਲੈ ਕੇ ਤੁਸੀਂ ਜਾਣਾ ਹੈ ਆਪਣੇ ਧਾਰਮਿਕ ਸਥਾਨ 'ਤੇ, ਜਿੱਥੇ ਵੀ ਤੁਸੀਂ ਜਾਂਦੇ ਹੋ, ਮੰਦਿਰ ਜਾਂਦੇ ਹੋ, ਗੁਰਦੁਆਰੇ ਜਾਂਦੇ ਹੋ, ਜਿੱਥੇ ਵੀ ਤੁਸੀਂ ਜਾਂਦੇ ਹੋ, ਉੱਥੇ ਜਾ ਕੇ ਇਹ 8 ਬਾਦਾਮ ਤੁਸੀਂ ਰੱਖ ਦੇਣੇ ਹਨ। ਠੀਕ ਹੈ, ਅਤੇ ਜਦੋਂ ਤੁਸੀਂ ਮੱਥਾ ਟੇਕ ਕੇ ਆਪਦਾ ਵਾਪਿਸ ਆਉਣਾ ਹੈ ਤਾਂ ਉੱਥੋਂ ਦੀ 4 ਬਾਦਾਮ ਇਹ ਤੁਸੀਂ ਚੁੱਕ ਕੇ ਵਾਪਿਸ ਲੈ ਆਉਣੇ। ਹੁਣ ਤੁਸੀਂ ਇਹ ਨਾ ਬੋਲਣਾ ਕਿ 8 ਰੱਖ ਦਿੱਤੇ ਫਿਰ ਚੁੱਕਣਾ ਕਿਵੇਂ, ਜਦੋਂ ਤੁਸੀਂ ਮਤਲਬ ਪ੍ਰਕਰਮਾ ਕਰਦੇ ਹੋ ਨਾ ਉਦੋਂ ਹੀ ਤੁਸੀਂ 8 ਬਾਦਾਮ ਰੱਖ ਕੇ ਉਹਦੇ ਵਿੱਚੋਂ 4 ਬਾਦਾਮ ਚੁੱਕ ਲੈਣੇ ਹਨ। 4 ਬਾਦਾਮ ਉਹ ਚੁੱਕ ਕੇ ਤੁਸੀਂ ਲੈ ਕੇ ਆਉਣੇ ਹਨ ਘਰ। ਠੀਕ ਹੈ, ਫਿਰ ਉਸ ਕਾਲਾ, ਹੁਣ ਕਾਲਾ ਕੱਪੜਾ ਜਿਹੜਾ ਮੈਂ ਤੁਹਾਨੂੰ ਕਿਹਾ ਸੀ, ਉਸ ਕਾਲੇ ਕੱਪੜੇ ਵਿੱਚ ਇਹ 4 ਬਾਦਾਮ ਰੱਖ ਦੇਣੇ ਹਨ ਜਿਹੜੇ ਤੁਸੀਂ ਆਪਣੇ ਧਾਰਮਿਕ ਸਥਾਨ ਤੋਂ ਵਾਪਿਸ ਲੈ ਕੇ ਆਇਓ। ਠੀਕ ਹੈ ਜੀ, ਫਿਰ ਇਸ ਕਾਲੇ ਕੱਪੜੇ ਨੂੰ ਤੁਸੀਂ ਸਟੀਲ ਦਾ ਜਿਹੜਾ ਡੱਬਾ ਹੈ ਉਸ ਦੇ ਅੰਦਰ ਕਾਲੇ ਕੱਪੜੇ ਨੂੰ ਬਾਦਾਮ ਸਮੇਤ ਪਾ ਦੇਣਾ। ਠੀਕ ਹੈ, ਔਰ ਡੱਬੇ ਨੂੰ ਬੰਦ ਕਰਕੇ ਰੱਖ ਦੇਣਾ। ਇਹ ਕੰਮ ਤੁਸੀਂ ਲਗਾਤਾਰ 43 ਡੇਜ਼, 43 ਦਿਨ ਕਰਨਾ ਹੈ ਜੀ।
ਸ਼ਨੀਵਾਰ ਤੋਂ ਸ਼ੁਰੂ ਕਰਨਾ ਹੈ ਅਤੇ ਲਗਾਤਾਰ 43 ਦਿਨ ਕਰਨਾ ਹੈ। ਇੱਕ ਵੀ ਨਾਗਾ ਨਹੀਂ ਪੈ ਸਕਦਾ। ਕਿਸੇ ਵਾਸਤੇ ਵੀ ਕਰ ਸਕਦੇ ਹੋ, ਜੇਕਰ ਤੁਸੀਂ ਕਿਸੇ ਦੇ ਲਈ ਕਰ ਸਕਦੇ ਹੋ, ਕਰ ਰਹੇ ਹੋ ਆਪਣੇ ਕਿਸੇ ਰਿਸ਼ਤੇਦਾਰ ਲਈ ਜਾਂ ਆਪਣੇ ਬੱਚੇ ਲਈ ਜੋ ਤੁਹਾਡੇ ਕੋਲ ਨਹੀਂ ਹਨ, ਉਹ ਤੁਸੀਂ ਕਰ ਸਕਦੇ ਹੋ। ਇਹਦੇ ਵਿੱਚ ਕੋਈ ਵੀ ਦਿੱਕਤ ਨਹੀਂ ਹੈ ਜੀ। ਫਿਰ ਤੁਸੀਂ ਅਗਲੇ ਦਿਨ ਫਿਰ 8 ਬਦਾਮ ਲੈ ਕੇ ਜਾਣੇ ਹਨ, 4 ਚੜਾ ਕੇ ਆ ਜਾਣੇ ਹਨ, 4 ਵਾਪਿਸ ਲੈ ਕੇ ਆ ਜਾਣੇ। ਇਸ ਤਰ੍ਹਾਂ ਲਗਾ ਤੁਸੀਂ 43 ਡੇਜ਼ ਕਰਨਾ ਹੈ ਅਤੇ ਇਹ ਡੱਬਾ ਜਦੋਂ 43 ਡੇਜ਼ 4-4 ਬਦਾਮ ਪਾ ਕੇ ਭਰ ਜਾਏਗਾ ਅਤੇ ਇਸ ਬਦਾਮ ਨਾਲ ਭਰੇ ਹੋਏ ਡੱਬੇ ਦੇ ਵਿੱਚੋਂ ਉਹ ਆਪਾਂ ਕਾਲਾ ਕੱਪੜਾ ਪਾਇਆ ਹੈ ਨਾ, ਅਤੇ ਉਸ ਕਾਲੇ ਕੱਪੜੇ ਨੂੰ ਬਦਾਮ ਸਹਿਤ ਬਾਹਰ ਕੱਢਣਾ ਹੈ ਅਤੇ ਉਸ ਨੂੰ ਗੱਠ ਲਗਾ ਦੇਣੀ ਹੈ ਅੱਛੀ ਤਰ੍ਹਾਂ। ਗੱਠ ਲਗਾ ਕੇ ਫਿਰ ਉਸ ਨੂੰ ਦੁਬਾਰਾ ਸਟੀਲ ਦੇ ਡੱਬੇ ਵਿੱਚ ਹੀ ਪਾ ਦੇਣਾ ਹੈ ਅਤੇ ਹੋ ਸਕੇ ਤਾਂ ਇਸ ਸਟੀਲ ਦੇ ਡੱਬੇ ਨੂੰ ਵੀ ਇੱਕ ਦੂਜਾ ਕਾਲਾ ਕੱਪੜਾ ਲੈ ਕੇ ਗੱਠ ਮਾਰ ਸਕਦੇ ਹੋ, ਨਹੀਂ ਤਾਂ ਇਸ ਤਰ੍ਹਾਂ ਹੀ ਤੁਸੀਂ ਸਟੀਲ ਦੇ ਡੱਬੇ ਨੂੰ ਆਪਣੇ ਘਰ ਵਿੱਚ ਕਿਸੇ ਵੀ ਐਸੀ ਜਗ੍ਹਾ 'ਤੇ ਰੱਖੋ, ਕਿਸੇ ਅੰਧੇਰੀ ਜਗ੍ਹਾ ਜਿੱਥੇ ਅੰਧੇਰਾ ਆਉਂਦਾ ਹੋਵੇ ਜਾਂ ਕਿਸੇ ਦੀ ਵੀ ਨਜ਼ਰ ਉੱਥੇ ਨਾ ਪੈਂਦੀ ਹੋਵੇ, ਐਸੀ ਜਗ੍ਹਾ 'ਤੇ ਰੱਖ ਦੇਣਾ ਹੈ ਪੂਰਾ ਸਾਲ ਭਰ। ਹਾਂਜੀ, ਧਿਆਨ ਨਾਲ ਸੁਣਨਾ, ਪੂਰਾ ਸਾਲ ਭਰ ਅਸੀਂ ਇਸ ਡੱਬੇ ਨੂੰ ਛੇੜਨਾ ਨਹੀਂ ਹੈ। ਭਾਵੇਂ ਕਿਸੇ ਅਲਮਾਰੀ ਵਿੱਚ ਰੱਖ ਦਿਓ, ਬੈੱਡ ਦੇ ਨੀਚੇ ਜਿਹੜਾ ਸਪੇਸ ਹੁੰਦਾ ਹੈ ਉਹ ਉੱਥੇ ਰੱਖ ਦਿਓ, ਜਾਂ ਫਿਰ ਕਿਸੇ ਵੀ ਅੰਧੇਰੀ ਜਗ੍ਹਾ 'ਤੇ ਤੁਸੀਂ ਰੱਖ ਦੇਣਾ ਹੈ। ਜਦੋਂ ਤੁਸੀਂ ਦੇਖੋਗੇ ਕਿ ਸਾਲ ਭਰ ਪੂਰਾ ਤੁਹਾਡੀ ਜਿੰਨੀ ਵੀ ਜੇਕਰ ਸ਼ਨੀ ਦੀ ਪ੍ਰਕੋਪੀ ਹੈ ਨਾ ਤੁਹਾਡੇ ਘਰ ਵਿੱਚ ਹੈਗੀ ਸੀ, ਜਿਹਦੇ ਨਾਲ ਤੁਹਾਡੇ ਘਰ ਦੇ ਕੰਮ ਰੁਕ ਕੇ ਪਏ ਸੀ, ਇੰਨੇ ਜ਼ਿਆਦਾ ਤੁਸੀਂ ਪਰੇਸ਼ਾਨ ਹੋ ਗਏ ਸੀ ਕਿ ਰੋਣ ਹਾਕੇ ਹੋ ਗਏ ਸੀ, ਸਾਰਿਆਂ ਦੇ ਅੱਗੇ ਤੁਸੀਂ ਮਿੰਨਤਾਂ ਕਰ ਲਓ ਪਰ ਕੋਈ ਤੁਹਾਡੀ ਮਦਦ ਨਹੀਂ ਕਰ ਰਿਹਾ ਹੈ ਨਾ, ਇਹ ਸਾਰੀਆਂ ਪਰੇਸ਼ਾਨੀਆਂ ਦੂਰ, ਕਿਸੇ ਦੇ ਅੱਗੇ ਹੱਥ ਫੈਲਾਉਣ ਦੀ ਜ਼ਰੂਰਤ ਨਹੀਂ ਪਏਗੀ, ਆਪਣੇ ਆਰਾਮ ਨਾਲ ਤੁਸੀਂ ਸ਼ਾਨ ਨਾਲ ਜੀਓਗੇ, ਕਿਸੇ ਟਾਈਪ ਦੀ ਤੁਹਾਡੇ ਅੱਗੇ ਪਰੇਸ਼ਾਨੀ ਨਹੀਂ ਆਉਣ ਵਾਲੀ ਹੈ ਪੂਰਾ ਸਾਲ ਭਰ। ਹਾਂਜੀ, ਟਰਸਟ ਮੀ। ਹੁਣ ਕੀ ਕਰਨਾ ਹੈ, ਸਾਲ ਬਾਅਦ ਭਾਵੇਂ ਤੁਹਾਡਾ ਜਨਮ ਦਿਨ ਹੋਵੇ ਹੈ ਨਾ, ਜੋ ਇਸ ਟਾਈਪ ਦਾ ਕੋਈ ਦਿਨ ਹੋਵੇ, ਚੰਗਾ ਦਿਨ ਹੋਵੇ, ਉਸ ਦਿਨ ਤੁਸੀਂ ਇਹ ਡੱਬਾ ਬਾਹਰ ਕੱਢਣਾ ਹੈ। ਇਹ ਡੱਬਾ ਬਾਹਰ ਕੱਢ ਕੇ ਹੋ ਸਕੇ ਤਾਂ ਜਲ ਪ੍ਰਵਾਹ ਕਰ ਦੇਣਾ, ਨਹੀਂ ਤਾਂ ਕਿਸੇ ਗਰੀਬ ਨੂੰ ਇਹ ਬਦਾਮ ਵੰਡ ਦੇਣਾ, ਨਹੀਂ ਤਾਂ ਵਾਪਸ ਤੁਸੀਂ ਆਪਣੇ ਧਾਰਮਿਕ ਸਥਾਨ 'ਤੇ ਜਾ ਕੇ ਇਹਨਾਂ ਬਦਾਮਾਂ ਨੂੰ ਰੱਖ ਕੇ ਆ ਸਕਦੇ ਹੋ। ਬਹੁਤ ਵਧੀਆ, ਇੰਨਾ ਪਾਵਰਫੁਲ ਉਪਾਅ ਹੈ ਨਾ ਕਿ ਤੁਸੀਂ ਇੱਕ ਵਾਰੀ ਕਰਕੇ ਦੇਖਣਾ ਅਤੇ ਕਮੈਂਟ ਮੈਨੂੰ ਨਾ ਆਏ ਨਾ ਇਸ 'ਤੇ, ਮੈਂ ਤੁਹਾਨੂੰ ਸ਼ਰਤ ਲਗਾਉਂਦੀ ਹਾਂ, ਇੰਨਾ ਵਧੀਆ ਉਪਾਅ ਹੈ, ਕਰਕੇ ਦੇਖਣਾ। ਕਮੈਂਟ 'ਤੇ ਕਮੈਂਟ ਆਉਣੇ ਹਨ ਕਿ ਸਾਡਾ ਇਹ ਕੰਮ ਹੋ ਗਿਆ, ਸਾਡਾ ਉਹ ਕੰਮ ਹੋ ਗਿਆ, ਅਸੀਂ ਹੁਣ ਬੜੇ ਖੁਸ਼ ਹਾਂ। ਹਾਂਜੀ, ਵਿਸ਼ਵਾਸ ਨਾਲ ਕਰਨਾ, ਹਮੇਸ਼ਾ ਕਹਿੰਦੀ ਹਾਂ ਕਿ ਕਰਕੇ ਦੇਖ ਲੈਂਦੇ ਹਾਂ, ਇਸ ਤਰ੍ਹਾਂ ਬਿਲਕੁਲ ਨਾ ਕਰਨਾ, ਇਹ ਗਲਤੀ ਬਿਲਕੁਲ ਨਾ ਕਰਿਆ ਕਰੋ, ਕਿਉਂਕਿ ਫਿਰ ਇਹ ਸੋਚ ਵੀ ਜੇਕਰ ਤੁਸੀਂ ਉਪਾਅ ਕਰਨ ਤੋਂ ਪਹਿਲੇ ਆਪਣੇ ਮਨ ਵਿੱਚ ਲਿਆਉਂਦੇ ਹੋ ਨਾ, ਤਾਂ ਉਸ ਉਪਾਅ ਦਾ ਫਲ ਤੁਹਾਨੂੰ ਨਹੀਂ ਮਿਲਦਾ ਹੈ ਜੀ। ਇਸ ਕਰਕੇ ਮੇਰੀ ਹੱਥ ਜੋੜ ਕੇ ਬੇਨਤੀ ਹੈ, ਪਲੀਜ਼ ਵਿਸ਼ਵਾਸ ਨਾਲ ਇੱਕ ਵਾਰੀ ਕਰਕੇ ਦੇਖੋ ਅਤੇ ਆਪਣੇ ਘਰ ਵਿੱਚ ਖੁਸ਼ੀਆਂ ਹੀ ਖੁਸ਼ੀਆਂ ਲੈ ਕੇ ਆਓ ਜੀ। ਜੇਕਰ ਤੁਸੀਂ ਬਦਾਮ ਕਿਸੇ ਗਰੀਬ ਨੂੰ ਦੇ ਦਿੰਦੇ ਹੋ ਜਾਂ ਧਾਰਮਿਕ ਸਥਾਨ 'ਤੇ ਦੇ ਰਹੇ ਹੋ, ਤਾਂ ਜਿਹੜਾ ਕਾਲਾ ਕੱਪੜਾ ਔਰ ਸਟੀਲ ਦਾ ਡੱਬਾ ਬੱਚੇਗਾ, ਉਸਨੂੰ ਤੁਸੀਂ ਜਲ ਪ੍ਰਵਾਹ ਜ਼ਰੂਰ ਕਰਕੇ ਆ ਜਾਣਾ ਹੈ। ਜੇਕਰ ਨਹੀਂ ਕਿਸੇ ਨੂੰ ਦੇ ਰਹੇ ਤਾਂ ਬਦਾਮ ਸਹਿਤ ਜਲ ਪ੍ਰਵਾਹ ਕਰ ਦੇਣਾ ਜੀ, ਸ਼ਨੀ ਦੀ ਬਿਲਕੁਲ ਪ੍ਰਕੋਪੀ ਖਤਮ ਹੋ ਜਾਏਗੀ। ਅਤੇ ਐਸੀ ਮੇਰੀ ਅੱਜ ਦੀ ਵੀਡੀਓ ਦਾ ਉਪਾਅ ਅਤੇ ਜਾਣਕਾਰੀ ਚੰਗੀ ਲੱਗੀ ਹੈ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ। ਅਤੇ ਚਲੋ ਜੀ, ਹੁਣ ਮੈਨੂੰ ਇਜਾਜ਼ਤ ਦਿਓ, ਮਿਲਦੀ ਹਾਂ ਅਗਲੀ ਵੀਡੀਓ ਵਿੱਚ ਹੋਰ ਤੁਹਾਡੀ ਕਿਸੇ ਹੋਰ ਪਰੇਸ਼ਾਨੀ ਦਾ ਵਧੀਆ ਜਿਹਾ ਹੱਲ।